हे गाइस सत श्री अकाल सारिਆਂ ਨੂੰ ਵੈਲਕਮਸ ਟੂ ਰਾਜਵਿੰਦਰਸ ਕਿਚਨ। ਤੇ ਅੱਜ ਦੀ ਰੈਸਪੀ 'ਚ ਅਸੀਂ ਬਣਾਵਾਂਗੇ ਬ੍ਰੈਡ ਪੀਜ਼ਾ। ਸੋ ਪਲੀਜ਼ ਕੀਪ ਔਨ ਵਾਚਿੰਗ। ਸਭ ਤੋਂ ਪਹਿਲਾਂ ਅਸੀਂ ਪੀਜ਼ੇ ਦੀ ਟੌਪਿੰਗ ਰੈਡੀ ਕਰ ਲਾਂਗੇ। ਉਹਦੇ ਲਈ ਸਾਨੂੰ ਚਾਹੀਦਾ ਇੱਕ ਮੀਡੀਅਮ ਕੈਪਸਿਕਮ ਬਿਲਕੁਲ ਬਰੀਕ ਚੌਪਡ, ਇੱਕ ਮੀਡੀਅਮ ਟੋਮੈਟੋ, ਇੱਕ ਬਾਉਲ ਕੁਕੰਬਰ ਦਾ, ਤੇ ਇੱਕ ਮੀਡੀਅਮ ਅਨੀਅਨ, and salt according to taste, and 1 spoon black pepper, and mix it well. And pizza topping is ready now. ਹੁਣ ਅਸੀਂ ਇੱਕ ਪੈਨ ਨੂੰ ਪ੍ਰੀਹੀਟ ਕਰ ਲਾਂਗੇ 5 ਮਿੰਟ ਲਈ, ਤੇ ਆਪਣੇ ਬ੍ਰੈਡ ਸਲਾਈਸਿਸ ਲਵਾਂਗੇ 4, ਐਂਡ ਉਸਨੂੰ ਬਟਰ ਨਾਲ ਚੰਗੀ ਤਰ੍ਹਾਂ ਗਰੀਸ ਕਰ ਲਵਾਂਗੇ ਦੋਨੋਂ ਸਾਈਡਸ ਤੋਂ। ਬਿਲਕੁਲ ਚੰਗੀ ਤਰ੍ਹਾਂ ਗਰੀਸ ਕਰਨਾ ਅਸੀਂ ਦੋਨੋਂ ਸਾਈਡਸ ਤੋਂ। ਇੱਥੇ ਅਸੀਂ ਬਟਰ ਦਾ ਯੂਜ਼ ਕਰ ਰਹੇ ਹਾਂ। ਹੁਣ ਅਸੀਂ ਬ੍ਰੈਡ ਤੇ ਚੀਜ਼ ਐਡ ਕਰਾਂਗੇ। ਇਹ ਮੋਜ਼ਰੇਲਾ ਚੀਜ਼ ਹੈ, ਤੁਹਾਨੂੰ ਕਿਸੇ ਵੀ ਸ਼ਾਪ ਤੋਂ ਮਿਲ ਜਾਏਗਾ ਵੈਰੀ ਈਜ਼ੀਲੀ। ਹੁਣ ਅਸੀਂ ਪੀਜ਼ਾ ਦੀ ਟੌਪਿੰਗ ਐਡ ਕਰਾਂਗੇ। ਬਿਲਕੁਲ ਚੰਗੀ ਤਰ੍ਹਾਂ ਸਪਰੈਡ ਕਰ ਲਵਾਂਗੇ। ਥੋੜਾ ਜਿਹਾ ਔਰੀਗੈਨੋ ਐਡ ਕਰਾਂਗੇ, ਐਂਡ ਪ੍ਰੀ ਹੀਟਡ ਪੈਨ ਦੇ ਵਿੱਚ ਆਪਣੀ ਬ੍ਰੈਡ ਸਲਾਈਸ ਰੱਖ ਦਾਂਗੇ। ਹੁਣ ਅਸੀਂ 1 ਤੋਂ 1.5 ਮਿੰਟ ਲਈ ਲੋ ਫਲੇਮ ਤੇ ਕੁੱਕ ਕਰਾਂਗੇ। ਤੇ ਲਓ ਜੀ, ਆਪਣੇ ਬ੍ਰੈਡ ਪੀਜ਼ਾ ਬਣ ਕੇ ਰੈਡੀ ਹੋ ਗਏ ਨੇ। ਤੇ ਦੇਖੋ ਕਿੰਨੇ ਕ੍ਰਿਸਪੀ ਬਣੇ ਨੇ। ਜੇਕਰ ਤੁਹਾਡੇ ਘਰ ਓਵਨ ਨਹੀਂ ਹੈਗਾ ਤਾਂ ਇਹ ਬਿਲਕੁਲ ਬੈਸਟ ਤਰੀਕਾ ਆ ਬ੍ਰੈਡ ਪੀਜ਼ਾ ਬਣਾਉਣ ਦਾ। ਸੋ ਪਲੀਜ਼ ਘਰ ਵਿੱਚ ਤੁਸੀਂ ਵੀ ਟਰਾਈ ਕਰੋ। Thank you for watching. Please do not forget to subscribe our channel. See you in the next video.